guys, how are you? Actually ਅਸੀਂ ਅੱਜ ਕਿਤੇ ਘੁੰਮਣ ਆਏ ਆ ਤੇ ਇਹ ਜਗ੍ਹਾ ਦਾ ਨਾਮ ਹੈ ਨੈਲਸਨ ਵੇ। ਮੈਂ ਕਿਹਾ ਮੈਂ ਪਹਿਲਾਂ ਟੂਰ ਹੀ ਕੰਪਲੀਟ ਕਰ ਲਵਾਂ ਤੇ ਤੁਸੀਂ ਵੀ ਇੰਜੋਏ ਕਰੋ ਤੇ ਦੱਸੋ ਕਿ ਕਿੱਦਾਂ ਦਾ ਲੱਗਾ ਮੈਨੂੰ। ਚਲੋ ਹੁਣ ਆ ਜਾਓ ਦੇਖੀਏ। Pillows and blanket and hangers वगैरह. This is the view from the window. Then ਤੁਸੀਂ turn left ਕਰਦੇ ਹੋ ਤੇ ਇੱਥੇ washroom ਹੈ and this is the second bedroom actually. ਇਸ bedroom ਦੇ ਨਾਲ ਹੀ ਇੱਧਰ ਹੈਗੀ laundry. Sink area, washer, and this is the dryer. This is the ironing board. The master bedroom. ਇਹ ਦੋਨੋਂ ਸਾਈਡ ਤੇ ਇੱਧਰ ਵੀ ਕਬੜ ਹੈ, ਫੁੱਲ ਕਬੜ ਹੈ। ਇਹ ਜਿਹੜਾ ਹੈ ਸਾਹਮਣੇ ਹੈਗਾ washroom. This is me. ਸੋ ਗਾਇਜ਼ ਇਹ ਨਾ ਬਾਹਰ ਵੱਡੀ ਵਾਲੀ ਬਾਲਕਨੀ ਬਣੀ ਹੋਈ ਹੈ। ਇਹ ਬਾਲਕਨੀ ਇੱਧਰੋਂ ਸਟਾਰਟ ਹੁੰਦੀ ਹੈ ਤੇ ਉੱਧਰ ਤੱਕ ਲਾਉਂਜ ਰੂਮ ਤੱਕ ਹੈ। ਮੈਂ ਤੁਹਾਨੂੰ ਇੱਧਰਲੀ ਸਾਈਡ ਵਾਲਾ ਮੈਂ ਤੁਹਾਨੂੰ ਸਾਰਾ ਏਰੀਆ ਦਿਖਾ ਦਿੱਤਾ ਹੈ। ਹੁਣ ਮੈਂ ਤੁਹਾਨੂੰ ਇੱਧਰਲਾ ਫਰੰਟ ਦਾ ਵੀ ਦਿਖਾਣੀ ਆ। ਪਲੀਜ਼ ਜਨੂਰ ਦਾ ਮੈਸੇਜ ਕਿਉਂਕਿ ਅਸੀਂ ਇਹਦੇ ਹੁਣੇ ਆਏ ਆ। ਇਹ ਸਾਰਾ ਇੱਥੇ ਇੱਥੇ ਸਿੱਟਿਆ ਹੋਇਆ ਹੈ। ਅਸੀਂ ਸਾਰਾ ਸੈਟਅਪ ਕਰਨਾ। ਮੈਂ ਸੋਚਿਆ ਪਹਿਲਾਂ ਮੈਂ ਤੁਹਾਨੂੰ ਟੂਰ ਦੇ ਦੇਵਾਂ। ਸੋ ਕਿਚਨ ਦੇ ਵਿੱਚ ਹੈ ਫ੍ਰਿਜ ਐਂਡ ਸਾਰੀ ਕਬਰਡਸ ਵਗੈਰਾ ਲੱਗੀ ਹੋਈ। ਇਹਨਾਂ ਦੇ ਵਿੱਚ ਸਾਰਾ ਸਮਾਨ ਵੀ ਹੈ। The best part is this area. ਚਲੋ ਹੁਣ ਬਾਹਰ ਚੱਲਦੇ ਆ। ਇਹ ਸੀਗਾ ਆਪਣਾ ਬੈਡਰੂਮ, ਮੇਨ ਬੈਡਰੂਮ। ਐਂਡ ਇੱਥੇ ਲਗਾਇਆ ਸਾਰਾ ਇਹ ਦੇਖੋ ਸੀ, ਇਹ ਸਾਰਾ ਸੀ ਹੈ। ਸੀ ਵੀਊ ਦੇ ਕਰਕੇ ਹੀ ਅਸੀਂ ਇਹ ਵਾਲਾ ਅਪਾਰਟਮੈਂਟ ਐਕਚੁਅਲੀ ਬੁੱਕ ਕੀਤਾ ਸੀ ਬਿਕੋਜ਼ ਮਿਲ ਤੇ ਹੋਰ ਵੀ ਬਹੁਤ ਸਾਰੇ ਪਏ ਸੀ ਬਟ ਅਸੀਂ ਉੱਥੇ ਜਾਣਾ ਚਾਹੁੰਦੇ ਸੀ ਕਿ ਜਿੱਥੇ ਸਾਨੂੰ ਸੋਹਣਾ ਵਿਊ ਮਿਲ ਜਾਵੇ। ਆਪਣੇ ਰੂਮ ਤੋਂ ਹੀ ਚਾਹੁੰਦੇ ਸੀ। ਵੈਸੇ ਇਹ ਵੀ ਥੋੜਾ ਦੂਰ ਆ ਤੇ ਮਿਲੇ ਨਹੀਂ ਸੀ ਰਹੇ। ਸੋ ਸਾਨੂੰ ਇਹ ਵਾਲਾ ਮਿਲਿਆ। ਵੈਸੇ ਨਾਈਸ ਆ ਸੋ ਫਾਰ। ਸਾਨੂੰ ਅਪਾਰਟਮੈਂਟ ਬਹੁਤ ਨਾਈਸ ਲੱਗਾ ਐਂਡ ਦਿਸ ਟਾਈਮ ਅਸੀਂ 2 ਨਾਈਟਸ ਲਈ ਆਏ ਹਾਂ, ਨਾਟ ਓਨਲੀ 1 ਨਾਈਟ। ਸੋ ਅੱਜ ਦੀ ਰਾਤ ਵੀ ਹੈ, ਕੱਲ੍ਹ ਨੂੰ ਅਸੀਂ ਹੋਲ ਡੇ ਇੱਥੇ ਹੀ ਰਹਿਣਾ ਐਂਡ 2 ਦਿਨਾਂ ਲਈ ਹੁਣ ਇਹ ਅਪਾਰਟਮੈਂਟ ਸਾਡਾ ਹੈ। ਐਂਡ ਨਾਈਸ, ਬਹੁਤ ਪਿਆਰਾ ਵਿਊ ਆ ਵੈਸੇ, ਬਹੁਤ ਜ਼ਿਆਦਾ। ਦੇਖੋ ਪੂਲ ਵੀ ਬਣਿਆ ਹੋਇਆ। ਐਕਚੁਅਲੀ ਨਾ ਸਾਡੀ ਇਸ ਬਿਲਡਿੰਗ ਦੇ ਵਿੱਚ ਵੀ ਪੂਲ ਹੈਗਾ ਆ, ਪੂਲ ਵੀ ਹੈਗਾ, ਜਿਮ ਵੀ ਹੈਗੀ ਹੈ ਨਾ। ਵੈਦਰ ਬਹੁਤ ਜ਼ਿਆਦਾ ਵੈਟ ਸੀ ਬਟ ਅਸੀਂ ਸਟਿਲ ਆਉਣ ਦੀ ਪਲੈਨਿੰਗ ਇਸ ਲਈ ਕੀਤੀ ਕਿਉਂਕਿ ਹੈ ਨਾ ਸਾਡਾ ਟਾਈਮ ਨਹੀਂ ਸੀ ਲੱਗ ਰਿਹਾ। ਕੰਮ ਦੇ ਵਿੱਚ ਇੰਨੇ ਜ਼ਿਆਦਾ ਬਿਜ਼ੀ ਸੀ ਨਾ, ਕਿਤੇ ਨਹੀਂ ਸੀ ਘੁੰਮ ਹੋ ਰਿਹਾ। ਸੋ ਇਹ 2 ਦਿਨ ਹੀ ਸਾਡੇ ਐਡਜਸਟ ਹੋਏ ਸਮਹਾਓ ਕਿ ਅਸੀਂ ਕਿਤੇ ਜਾ ਸਕਦੇ ਸੀ। ਸੋ ਅਸੀਂ ਕਿਹਾ ਚਲੋ ਕੋਈ ਨਹੀਂ, ਰੇਨੀ ਵੈਦਰ ਵੀ ਹੋਇਆ, ਐਟਲੀਸਟ ਵੀ ਕੈਨ ਗੋ ਆਊਟ। ਐਨੀਵੇਜ਼ ਹੁਣ ਅਸੀਂ ਆਪਣਾ ਸਾਰਾ ਸਮਾਨ ਜਿਹੜਾ ਉਹਨੂੰ ਅਨਪੈਕ ਕਰ ਲਈਏ। ਅਨਪੈਕ ਕਰਕੇ ਫਿਰ ਅਸੀਂ ਜੋ ਵੀ ਕਰਦੇ ਹਾਂ, ਖਾਂਦੇ ਹਾਂ, ਪੀਂਦੇ ਹਾਂ ਜਾਂ ਘੁੰਮਦੇ ਹਾਂ ਜਾਂ ਕੁਝ ਕੁੱਕ ਕਰਦੇ ਹਾਂ, ਜੋ ਵੀ ਕਰਾਂਗੇ ਦੈਨ ਆਈਲ ਸ਼ੇਅਰ ਵਿਦ ਯੂ ਗਾਇਜ਼। ਸੋ ਸਟੇ ਟਿਊਨਡ, ਸੀ ਯੂ ਗਾਇਜ਼ ਲੇਟਰ।
ਦਿਸ ਇਜ਼ ਮਾਈ ਬਲੈਕ ਕਾਫੀ ਐਂਡ ਮੈਂ ਘਰ ਤੋਂ ਪਿੰਨੀਆਂ ਲੈ ਕੇ ਆਈ ਸੀ। ਹੁਣ ਅਸੀਂ ਥੱਕ ਗਏ ਥੋੜ੍ਹੇ ਜਿਹੇ, ਦਿਲ ਨਹੀਂ ਕਰਦਾ ਕਿਤੇ ਵੀ ਜਾਣ ਨੂੰ, ਤੇ ਹੁਣ ਅਸੀਂ ਆਪਣਾ ਅਪਾਰਟਮੈਂਟ ਇੰਜੋਏ ਕਰਨਾ ਚਾਹੁੰਦੇ ਹਾਂ। ਉਹ ਦੇਖੋ ਗਾਇਸ, ਇੱਕ ਸਾਡੀ ਬਾਲਕਨੀ ਚ ਨਾ ਰੇਨਬੋ ਲੌਰੀਕੀਟ ਆਇਆ। ਲੌਰੀਕੀਟ ਕਹਿੰਦੇ ਇਹਨੂੰ। ਇਹ ਦੇਖੋ, ਇਹ ਡਰਦਾ ਵੀ ਨਹੀਂ ਨਾ। ਨਾਈਸ ਆ। ਹੈਲੋ, ਮੂੰਗਫਲੀ ਆ, ਮੈਂ ਨਾ ਇਹਨੂੰ ਮੂੰਗਫਲੀ ਪਾ ਕੇ ਦੇਖਦੀ ਆ, ਸ਼ਾਇਦ ਖਾ ਲਵੇ। ਮੈਨੂੰ ਹੁਣ ਡਰ ਵੀ ਲੱਗਦਾ। ਲੋਕ ਪੂਰੀ ਫੈਮਿਲੀ ਆ ਗਈ। ਠੀਕ ਆ, ਉਹ ਦੇਖੋ ਸਾਰੀ ਫੈਮਿਲੀ ਆ ਗਈ। ਮੈਂ ਉਹਨਾਂ ਨੂੰ ਇਹ ਮੂੰਗਫਲੀ ਪਾ ਰਹੀ ਸੀ, ਉਹ ਸਾਰੇ ਆ ਗਏ ਹੁਣ। ਉਹ ਦੇਖੋ, ਫਾਦਰਸ ਡੇ ਆ, ਇਸ ਕਰਕੇ ਅਸੀਂ ਫਾਦਰ ਨੂੰ ਲੈ ਕੇ ਚੱਲੇ ਆ। बिकॉज बच्चे कहते कि इटालियन खाना है, सो ਅਸੀਂ इटालियन रेस्टोरेंट चलते हैं, बच्चे सेलिब्रेट कर दोगे फादर्स डे। गाइस खाना ਅਸੀਂ ਖਾ ਲਿਆ, ਹੁਣੇ ਅਸੀਂ ਰੈਸਟੋਰੈਂਟ ਤੋਂ ਬਾਹਰ ਆਏ ਹਾਂ। ਦ ਫੂਡ ਵਾਜ਼ ਰੀਲੀ ਯਮ, ਬਟ ਮੇਰੇ ਵਾਲਾ ਰਿਜ਼ੋਰਟ ਆਈ ਲਵਡ ਇਟ, ਇਟ ਵਾਜ਼ ਯਮੀ, ਦ ਫੂਡ ਵਾਜ਼ ਰੀਲੀ ਗੁੱਡ। ਐਨੀਵੇਜ਼ ਹੁਣ ਅਸੀਂ ਵਾਪਸ ਜਾ ਰਹੇ ਹਾਂ, ਬਟ ਲੱਕਲੀ ਸਾਡਾ ਜਿਹੜਾ ਹੋਟਲ ਹੈ ਉਹ ਇੱਥੋਂ ਥੋੜ੍ਹੀ ਦੂਰ ਹੀ ਆ, 2-3 ਮਿੰਟ ਦੀ ਵਾਕ ਹੈ ਬੇਸਿਕਲੀ। ਬਸ ਹੁਣ ਅਸੀਂ ਲੈਫਟ ਮੁੜਨਾ, ਅੱਗੇ ਸਾਡੀ ਬਿਲਡਿੰਗ ਆ ਜਾਣੀ, ਬਸ ਇਹਦੇ ਲਿਫਟ ਫੜ ਕੇ ਆਪਣੇ ਅਪਾਰਟਮੈਂਟ 'ਚ। ਐਨੀਵੇਜ਼ ਆਈ ਵਿਲ ਸੀ ਯੂ ਗਾਇਸ। गाइस आज फादर्स डे आ, सो ਅਸੀਂ ਛੋਟਾ ਜਿਹਾ ਕੇਕ ਲੈ ਕੇ ਆਏ, ਹੁਣ ਅਸੀਂ ਕੇਕ ਕੱਟਾਂਗੇ।